ਤੁਹਾਨੂੰ ਕਿਉਂ ਨਾ ਅਸੀਂ ਉਸ ਰਾਵਾਂ ਦੇ ਉੱਤੇ ਚੱਲੀਏ। ਯਾਰ ਵੇਖੋ ਸਾਨੂੰ ਕਿਤੇ ਜਾਣਾ ਵੀ ਨਹੀਂ ਪੈ ਰਿਹਾ, ਸਾਡੇ ਘਰ ਦੇ ਵਿੱਚ ਆਏ ਨੇ, ਸਾਡੇ ਭਾਈ ਨੇ, ਛੋਟੇ ਭਾਈ ਨੇ, ਸਾਡੇ ਤੋਂ ਵੱਡੇ ਨੇ, ਉਹਨਾਂ ਨੂੰ ਖੁਦਾ ਨੇ ਮਤਲਬ ਤਾਲੀਮ ਤੋਂ ਮਤਲਬ ਕਿ ਬਣਿਆ ਤੇ ਅਸੀਂ ਦੋਨੋਂ ਇਹਨਾਂ ਦੀ ਨਾਲ ਕੰਮ ਕਰਕੇ ਤੇ ਬੰਦੇ ਦੀ ਵਾਹ ਵਾਸਤੇ ਕੰਮ ਕਰੀਏ। ਮਿਸਾਲ ਤੌਰ ਤੇ ਕੁਝ ਬੱਚੇ ਇਸ ਤਰ੍ਹਾਂ ਦੇ ਜਿਹੜੇ ਮਾਂ ਬਾਪ ਮੁਸ਼ਕਲ ਹਾਲਾਤ ਦੇ ਵਿੱਚ ਲਿਆ ਕੇ ਪੜ੍ਹਾ ਰਹੇ ਨੇ ਉਹਨਾਂ ਨੂੰ, ਠੀਕ ਨਾ ਜੀ। ਕੋਈ 10 ਕਰ ਲੈਂਦਾ, ਕੋਈ 12 ਕਰ ਲੈਂਦਾ, ਫਿਰ ਉਸੇ ਤਰ੍ਹਾਂ ਹੀ ਮਤਲਬ ਕਿ ਅਵਾਰਾ ਹੀ ਫਿਰਨਾ ਜਾਂ ਸਾਰਾ ਕੁਝ ਕਰਨਾ ਹੈ। ਅਤੇ ਅੱਛਾ ਹੈ ਕਿ ਅਗਰ ਇਹ ਤਾਮਨ ਸਾਡੇ ਨਾਲ ਕਰਦੇ ਨੇ ਅਤੇ ਅਸੀਂ ਇਹਨਾਂ ਦੇ ਮਸ਼ਹੂਰ ਹਾਂ ਕਿ ਸਾਡੇ ਮਤਲਬ ਕਿ ਸਾਡੇ ਇਸ ਮਿਹਨਤ ਨੂੰ ਜਿਹੜਾ ਕਿ ਉਹ 4 ਚੰਨ ਵੀ ਲਵਾ ਸਕਦੇ। ਸਾਡੀ ਮਤਲਬ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਸਾਡੇ ਖਾਸ ਤੌਰ 'ਤੇ ਜਦੋਂ ਸਾਡੇ ਮਹੱਲੇ ਦਾ ਕੰਮ ਹੋਵੇ ਤਾਂ ਸਾਨੂੰ ਵੱਧ ਚੜ੍ਹ ਕੇ ਕੰਮ ਕਰਨਾ ਚਾਹੀਦਾ, ਹਿੱਸਾ ਪਾਉਣਾ ਚਾਹੀਦਾ।